ਅੱਜ ਹਾਲਾਤ ਹੀ ਕਿਉਂ ਪੈਦਾ ਹੋਏ ਆ? ਕਿਉਂਕਿ ਨਾ ਉਹਨਾਂ ਨੇ ਕਿਹਾ, ਨਾ ਇਹਨਾਂ ਨੇ ਸੁਣਿਆ, ਔਰ ਉਹਦਾ ਨੁਕਸਾਨ ਕੀ ਹੋਇਆ? ਅੱਜ ਕਿਤੇ ਨਾ ਕਿਤੇ ਹਰ ਬੰਦੇ ਦੇ ਘਰਾਂ 'ਚ ਭੱਜਣ ਡਏ ਆ ਵੀ ਆ ਜਾ ਯਾਰ, ਤੂੰ ਨਾ ਛੱਡ, ਤੂੰ ਨਾ ਛੱਡ, ਤੂੰ ਨਾ ਛੱਡ। ਜਿਹੜੀਆਂ ਗੱਲਾਂ ਉਦੋਂ ਕਹਿਣੀਆਂ ਚਾਹੀਦੀਆਂ ਜਦੋਂ ਤੁਸੀਂ ਸਾਲ ਬਾਅਦ, ਜਿੱਦਾਂ ਕਹਿੰਦੇ ਹੁੰਦੇ ਨਾ ਈਦ ਮਗਰੋਂ ਤੰਬਾ ਫੂਕਣ ਵਾਲੀ ਗੱਲ ਹੁੰਦੀ ਆ। ਇਹ ਜਿਹੜੀ ਡੰਡੇ ਦੀ ਅਤੇ ਪੈਸਿਆਂ ਦੀ ਰਾਜਨੀਤੀ ਆ, ਇਹ ਪੰਜਾਬ 'ਚ ਸਕਸੈਸਫੁੱਲ ਨਹੀਂ ਹੋਣੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਮਾਡਲ ਸੀ ਨਾ, ਕਾਕਾ ਜੀ, ਬੀਬਾ ਜੀ, ਸਰਦਾਰ ਸਾਹਿਬ, ਉਹ ਵਧੀਆ ਮਾਡਲ ਸੀ। ਇਹਨਾਂ ਦੋਨਾਂ ਨੇ, ਇੱਕ ਨੇ ਡੰਡਾ ਫੜ ਲਿਆ, ਇੱਕ ਨੇ ਪੈਸੇ ਫੜ ਲਏ, ਅਤੇ ਹੁਣ ਲੋਕਾਂ ਦੇ ਮਗਰ ਭੱਜਦੇ ਫਿਰਦੇ ਆ। NRIs ਦੇ ਵੱਲੋਂ ਪੰਜਾਬ ਅੰਦਰ ਖੇਡਾਂ ਨੂੰ ਉਤਸ਼ਾਹਿਤ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਆਪਣੇ ਪੱਧਰ ਉੱਪਰ ਟੀਮਾਂ ਜਿਹੜੀਆਂ ਨੇ ਉਹ ਲੀਕ ਕਰਵਾਈ ਜਾ ਰਹੀ ਹੈ, ਅਤੇ ਗਰਾਊਂਡ ਵੀ ਆਪਣੇ ਹੀ ਪੱਧਰ ਉੱਪਰ ਆਪਣੇ ਵੱਲੋਂ ਇਸ ਪਿੰਡ ਨੂੰ ਦਿੱਤੀ ਗਈ ਆ। ਜਲੰਧਰ ਦੇ ਤੇਂਗ ਪਿੰਡ ਦੇ ਵਿੱਚ ਖੜ੍ਹੇ ਹਾਂ ਅਸੀਂ, ਸਾਡੇ ਨਾਲ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਮੌਜੂਦ ਆ। ਪ੍ਰਗਟ ਸਿੰਘ ਜੀ, ਇੱਕ ਸੁਪਨਾ ਦੇਖਿਆ ਹੋਊਗਾ ਤੁਸੀਂ ਜਦੋਂ ਖੇਡਦੇ ਹੁੰਦੇ ਸੀ, ਕੀ ਉਹ ਸੁਪਨਾ ਸੱਚ ਹੁੰਦਾ ਦਿਖ ਰਿਹਾ? ਦੇਖੋ, NRIs ਹਮੇਸ਼ਾ ਕਈ ਪ੍ਰੋਜੈਕਟਸ 'ਤੇ ਫੰਡਿੰਗ ਕਰਦੇ ਆ, ਕਈ ਵਾਰੀ ਇਹੋ ਜਿਹੇ ਪ੍ਰੋਜੈਕਟਸ ਵੀ ਲਿਆਉਂਦੇ ਆ ਜਿੱਥੇ 2-3 ਦਿਨ ਦੇ ਮੇਲੇ ਤੋਂ ਬਾਅਦ ਕਈ ਵਾਰੀ ਕਰੋੜਾਂ ਰੁਪਈਆ ਖਰਚ ਕੇ ਚਲੇ ਜਾਂਦੇ ਆ। ਬਟ ਇਹ ਆਪਣੇ ਆਪ ਦੇ ਵਿੱਚ ਇੱਕ ਪਹਿਲਾ ਪੇਂਡੂ ਜਿਹੜੀ ਲੀਗ ਹੈ, ਔਰ ਇਸ ਪਿੰਡ ਦੀ ਅਕੈਡਮੀ ਆ, ਤਾਂ ਕਿ ਇਸ ਪਿੰਡ ਨੂੰ ਚੰਗੀ ਸੋਚ ਅਤੇ ਨਰੋਈ ਸਿਹਤ ਨਾਲ ਜੋੜਿਆ ਜਾਵੇ। ਔਰ ਉਹਦੇ ਵਿੱਚ ਇਹ ਸਾਰੇ ਜਿੰਨੇ NRIs ਆਏ ਆ ਤੇਂਗ ਪਿੰਡ ਦੇ, ਔਰ ਖਾਸ ਕਰਕੇ ਬੂਟਾ ਸਿੰਘ ਜੌਲ, ਉਹਨਾਂ ਦਾ ਸਾਰੀ ਜਿਹੜੀ ਟੀਮ ਹੈ, ਮੈਂ ਤਾਂ ਹਮੇਸ਼ਾ ਟੀਮ ਦੀ ਗੱਲ ਕਰਦਾ, ਇਹਨਾਂ ਸਾਰਿਆਂ ਟੀਮ ਮੈਂਬਰਾਂ ਨੇ ਐਫਰਟ ਕੀਤਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜਾ ਸਪੋਰਟਸ ਕਲਚਰ ਆ ਉਹਨੂੰ ਦੁਬਾਰਾ ਰਿਵਾਈਵ ਕੀਤਾ ਜਾਵੇ, ਔਰ ਇੱਕ ਬਹੁਤ ਵਧੀਆ ਸ਼ੁਰੂਆਤ ਹੈ। NRIs ਆਪਣੇ ਪੱਧਰ ਦੇ ਉੱਪਰ ਹਮੇਸ਼ਾ ਸਾਥ ਦਿੰਦੇ ਆ, ਚਾਹੇ ਆਪਾਂ ਖੇਡ ਜਗਤ ਦੀ ਗੱਲ ਕਰ ਲਈਏ, ਚਾਹੇ ਹੋਰ ਕਿਸੇ ਵਿਭਾਗ ਦੀ ਗੱਲ ਕਰ ਲਈਏ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਆ, ਉੱਥੇ NRIs ਕੰਮ ਕਰ ਰਹੇ ਆ, ਕਮੀ ਕਿੱਥੇ ਆ? ਸਰਕਾਰਾਂ ਕਿਉਂ ਨਹੀਂ ਪਹਿਲਕਦਮੀ ਕਰਦੀਆਂ? ਮੈਨੂੰ ਪਤਾ ਸੀਗਾ ਤੂੰ ਇਹ ਕੁਐਸਚਨ ਕਰੇਗਾ। ਅਸਲੀਅਤ ਇਹ ਆ ਕਿ ਸਾਨੂੰ ਸਾਰਿਆਂ ਨੂੰ ਐਫਰਟ ਕਰਨ ਦੀ ਜ਼ਰੂਰਤ ਹੈ। ਹੋਇਆ ਕਿ ਸਾਡਾ ਸੋਚ, ਜਿਹੜਾ ਸੋਚ ਦਾ ਨਜ਼ਰੀਆ ਆ, ਹੁਣ ਤੁਸੀਂ ਇਹ ਪੁੱਛੋਗੇ ਵੀ ਗਵਰਨਮੈਂਟ ਆਫ ਇੰਡੀਆ ਦਾ ਸਪੋਰਟਸ ਦਾ ਜਾਂ ਹਿਊਮਨ ਰਿਸੋਰਸਿਜ਼ ਐਂਡ ਡਿਵੈਲਪਮੈਂਟ ਦਾ ਬਜਟ ਕਿੰਨਾ ਆ? ਉਹਦਾ ਬਜਟ 1000 ਰੁਪਈਏ ਪਿੱਛੇ 7 ਪੈਸੇ ਆ। ਲੇਕਿਨ ਜਿਹੜੇ ਡਿਵੈਲਪਡ ਕੰਟਰੀ ਆ, ਆਪਾਂ ਡਿਵੈਲਪਡ ਕੰਟਰੀਜ਼ ਦੀ ਗੱਲ ਕਰਦੇ, ਉਹਨਾਂ ਦਾ ਬਜਟ ਜਿਹੜਾ 10-15% ਹੈ, ਉਹ ਇੱਕ ਇਨਸਾਨ ਨੂੰ ਤਰਾਸ਼ਣ ਲਈ ਪੈਸੇ ਖਰਚ ਕਰਦੇ ਆ, ਅਸੀਂ ਬਿਲਡਿੰਗਾਂ ਬਣਾਉਣ ਨੂੰ ਪੈਸੇ ਖਰਚ ਕਰਦੇ ਹਾਂ। ਸਾਨੂੰ ਆਪਣੀ ਸੋਚ ਬਦਲਣੀ ਪੈਣੀ ਆ। ਜਿੰਨਾ ਚਿਰ ਅਸੀਂ ਸੋਚ ਨਹੀਂ ਬਦਲਾਂਗੇ, ਹਰ NRI ਜਿਹੜਾ ਆ ਉਹ ਕਿਤੇ ਨਾ ਕਿਤੇ ਪੈਸ਼ਨੇਬਲ ਹੈਗਾ, ਪੰਜਾਬ ਦੀ ਗੱਲ ਕਰਦਾ, ਇਮੋਸ਼ਨਲ ਗੱਲ ਕਰਦਾ। ਔਰ ਮੈਂ ਹਮੇਸ਼ਾ ਇੱਕੋ ਗੱਲ 'ਤੇ ਸਟ੍ਰੈਸ ਦਿੰਦਾ ਹੁੰਦਾ ਵੀ ਤੁਸੀਂ ਨੌਜਵਾਨ ਪੀੜ੍ਹੀ ਦੇ ਵਿੱਚ ਇਨਵੈਸਟ ਕਰੋ, ਐਜੂਕੇਸ਼ਨ ਦੇ ਵਿੱਚ ਇਨਵੈਸਟ ਕਰੋ, ਅਤੇ ਸਿਹਤ ਸੇਵਾਵਾਂ ਦੇ ਵਿੱਚ ਇਨਵੈਸਟ ਕਰੋ, ਤਾਂ ਕਿ ਅਸੀਂ ਇਕੱਠੇ ਹੋ ਕੇ, ਕਿਉਂਕਿ ਜੇ ਬਜਟ ਥੋੜ੍ਹੇ ਆ, ਪੰਜਾਬ ਸਰਕਾਰ ਦਾ ਵੀ ਜਿੰਨਾ ਬਜਟ ਹੋਣਾ ਚਾਹੀਦਾ ਉਨਾ ਬਜਟ ਨਹੀਂ ਹੈ। ਇਹ ਬਜਟ ਦੀ ਐਨਹਾਂਸਮੈਂਟ ਹੋਣੀ ਚਾਹੀਦੀ, ਕਿਉਂਕਿ ਅਸੀਂ ਬਿਲਡਿੰਗਾਂ ਤੋਂ ਕੀ ਕਰਾਂਗੇ ਜੇ ਉਹਨੂੰ ਸੰਭਾਲਣ ਵਾਲੇ ਜਿਹੜੀ ਨੌਜਵਾਨ ਪੀੜ੍ਹੀ ਹੀ ਸਾਡੀ ਜਿਹੜੀ ਸੋਚ ਆ ਉਹ ਵਧੀਆ ਨਾ ਆਈ। ਖੇਡ ਜਗਤ ਤੋਂ ਪਾਸੇ ਹਟ ਕੇ ਥੋੜ੍ਹੀ ਸਿਆਸਤ ਦੀ ਗੱਲ ਕਰ ਲਈਏ ਜੇ ਤੁਸੀਂ ਹੁਣ ਖੜ੍ਹੇ, ਥੋੜ੍ਹੀ 2-3 ਸਵਾਲ ਕਰੂੰਗਾ, ਜ਼ਿਆਦਾ ਨਹੀਂ ਕਰੂੰਗਾ। ਕੱਲ੍ਹ ਟਕਸਾਲੀ ਲੀਡਰਾਂ ਨੇ ਅਸਤੀਫਾ ਦੇ ਦਿੱਤਾ ਉਸੇ ਅਕਾਲੀ ਦਲ 'ਚੋਂ ਜਿਸ ਅਕਾਲੀ ਦਲ 'ਚੋਂ ਤੁਸੀਂ ਦਿੱਤਾ ਸੀਗਾ। ਉਹਨਾਂ ਦਾ ਵੀ ਉਹੀ ਗਾਣਾ ਵਾ ਜੋ ਤੁਹਾਡਾ ਕਹਿਣਾ ਸੀਗਾ, ਉਹ ਲੇਟ ਗਿਆ ਆ। ਕਾਰਨ ਕੀ ਹੈ ਕਿ ਮਤਲਬ ਅਸਤੀਫੇ ਦਿੱਤੇ ਜਾ ਰਹੇ ਆ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰ ਲਈਏ ਚਾਹੇ ਅਕਾਲੀ ਦਲ ਦੇ ਵਿੱਚ? ਦੇਖੋ, ਬਦਕਿਸਮਤੀ ਆ, ਪੰਜਾਬ 'ਚ ਕਰੈਕਟਰ ਕ੍ਰਾਈਸਿਸ ਹੈ। ਜਿਹੜੀਆਂ ਗੱਲਾਂ ਉਦੋਂ ਕਹਿਣੀਆਂ ਚਾਹੀਦੀਆਂ ਜਦੋਂ ਤੁਸੀਂ ਸਾਲ ਬਾਅਦ, ਜਿੱਦਾਂ ਕਹਿੰਦੇ ਹੁੰਦੇ ਨਾ ਈਦ ਮਗਰੋਂ ਤੰਬਾ ਫੂਕਣ ਵਾਲੀ ਗੱਲ ਹੁੰਦੀ ਆ, ਕਿਉਂਕਿ ਸਾਡੀ ਇੰਟਰਨਲ ਡੈਮੋਕ੍ਰੇਸੀ ਮੁੱਕ ਗਈ। ਜਦੋਂ ਡਿਸਕਸ਼ਨ ਦੀ ਗੱਲ ਆਉਂਦੀ ਆ ਨਾ, ਮੈਨੂੰ ਨਹੀਂ ਕਦੀ ਲੱਗਦਾ, ਮੈਂ ਤਾਂ ਇਸ ਖੇਡ ਦੇ ਵਿੱਚੋਂ ਆਇਆ, ਸਾਡੇ 11 ਨਹੀਂ, ਸਾਡੇ 18 ਪਲੇਅਰ, ਕੋਚ, ਮੈਨੇਜਰ, ਨਾਲ ਪ੍ਰੈਜ਼ੀਡੈਂਟ, ਜਿੰਨੇ ਵੀ ਬੰਦੇ ਹੁੰਦੇ, ਅਸੀਂ ਡਿਸਕਸ ਕਰਕੇ ਉਹਦੇ ਵਿੱਚੋਂ ਸੋਲਿਊਸ਼ਨ ਲੱਭਦੇ ਹਾਂ। ਪਰ ਪੋਲੀਟੀਕਲ ਸਿਸਟਮ ਦੇ ਵਿੱਚ ਇੱਕ ਇਕੱਲਾ ਬੰਦਾ ਆਲੇ ਦੁਆਲੇ ਚਮਚਿਆਂ ਦੀ ਟੀਮ ਇਕੱਠੀ ਹੋ ਜਾਂਦੀ ਆ। ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਅੱਜ ਸੁਖਬੀਰ ਸਿੰਘ ਬਾਦਲ ਜਾਂ ਇਹ ਸੀਨੀਅਰ ਲੀਡਰਸ਼ਿਪ ਅਕਾਲੀ ਦਲ ਦੀ, ਜੇ ਉਦੋਂ ਇਹਦੇ 'ਤੇ ਮੰਥਨ ਕੀਤਾ ਹੁੰਦਾ ਤਾਂ ਅੱਜ ਇਹ ਹਾਲਾਤ ਨਾ ਪੈਦਾ ਹੁੰਦੇ। ਅੱਜ ਹਾਲਾਤ ਇਹ ਕਿਉਂ ਪੈਦਾ ਹੋਏ ਆ? ਕਿਉਂਕਿ ਨਾ ਉਹਨਾਂ ਨੇ ਕਿਹਾ, ਨਾ ਇਹਨਾਂ ਨੇ ਸੁਣਿਆ, ਔਰ ਉਹਦਾ ਨੁਕਸਾਨ ਕੀ ਹੋਇਆ? ਅੱਜ ਕਿਤੇ ਨਾ ਕਿਤੇ ਹਰ ਬੰਦੇ ਦੇ ਘਰਾਂ 'ਚ ਭੱਜਣ ਡਏ ਆ ਵੀ ਆ ਜਾ ਯਾਰ, ਤੂੰ ਨਾ ਛੱਡ, ਤੂੰ ਨਾ ਛੱਡ, ਤੂੰ ਨਾ ਛੱਡ। ਪੰਜਾਬੀ ਇੱਕ ਐਗਰੈਸਿਵ ਰੇਸ ਆ, ਲੇਕਿਨ ਇਹ ਪਿਆਰ ਨਾਲ ਰੱਖਣ ਵਾਲੀ ਰੇਸ ਆ। ਪੰਜਾਬੀ ਕੋਲ ਨਾ 2 ਪਰੌਂਠੇ ਹੋਣ ਅਤੇ ਨਾਲ ਹੋਵੇ ਅਚਾਰ, ਉਹ ਨਾਲ ਦੇ ਨੂੰ ਕਹਿੰਦਾ ਯਾਰ ਆ ਜਾ, ਆਪਾਂ ਬੈਠ ਕੇ ਦੋਨੇ ਇੱਕ ਇੱਕ ਖਾ ਲੈਂਦੇ ਹਾਂ। ਅਤੇ ਤੁਸੀਂ ਕਹੋ ਡੰਡੇ ਨਾਲ ਉਹਨੂੰ ਸੋਫੇ ਦੇ ਬਿਠਾਲ ਕੇ ਚਿਕਨ ਨਾਲ ਰੋਟੀ ਖਵਾਉਣੀ, ਉਹਨੇ ਨਹੀਂ ਖਾਣੀ, ਕਿਉਂਕਿ ਇਹ ਪੰਜਾਬੀ ਦੀ ਫਿਤਰਤ ਹੈ। ਪੰਜਾਬੀ ਦੀ ਫਿਤਰਤ ਨੂੰ ਸਮਝਣਾ ਚਾਹੀਦਾ। ਅੱਜ ਇਹ NRI ਕਿਉਂ ਆਏ ਆ? ਇਹ ਇੱਕ ਪਿਆਰ ਨਾਲ,
प्यार सदका आए आ, इन्हां दी इमोशनज इन्हां पिंडां नाल जुड़े हुए आ। सियासी गलियारियां 'च इह गल हो रही है कि जिहड़े टकसाली लीडर हुण अस्तीफा दे रहे आ, चीची वढ़ा के शहीदी दा दर्जा प्राप्त करना चाहुंदे आ। देखो, मैं तां अकाली दल बारे मैं तां कुछ नहीं कह सकदा, इह तां जां उहनां लीडर्स नूं पता होऊ जां सरदार सुखबीर सिंह बादल नूं पता होऊगा। पर मैं इक जरूर उदों गल कही सी ਵੀ ਇਹ ਜਿਹੜੀ ਡੰਡੇ ਦੀ ਅਤੇ ਪੈਸਿਆਂ ਦੀ ਰਾਜਨੀਤੀ ਆ, ਇਹ ਪੰਜਾਬ 'ਚ ਸਕਸੈਸਫੁੱਲ ਨਹੀਂ ਹੋਣੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਮਾਡਲ ਸੀ ਨਾ, ਕਾਕਾ ਜੀ, ਬੀਬਾ ਜੀ, ਸਰਦਾਰ ਸਾਹਿਬ, ਉਹ ਵਧੀਆ ਮਾਡਲ ਸੀ, ਉਹ ਲੋਕਾਂ ਪੰਜਾਬੀਆਂ ਨੂੰ ਅਸਲੀ ਗੱਲ ਹੈ ਪਸੰਦ ਸੀਗਾ। ਤਾਂ ਹੀ ਤਾਂ 5 ਵਾਰੀ ਚੀਫ ਮਿਨਿਸਟਰ ਬਣੇ ਆ ਨਾ। ਇਹਨਾਂ ਦੋਨਾਂ ਨੇ, ਇੱਕ ਨੇ ਡੰਡਾ ਫੜ ਲਿਆ, ਇੱਕ ਨੇ ਪੈਸੇ ਫੜ ਲਏ, ਅਤੇ ਹੁਣ ਲੋਕਾਂ ਦੇ ਮਗਰ ਭੱਜਦੇ ਫਿਰਦੇ ਆ। ਜਿਹੜੀ ਰੇਤ ਆ ਨਾ, ਉਹਨੂੰ ਬਹੁਤ ਜਦੋਂ ਘੁੱਟ ਕੇ ਫੜਦੇ ਆ ਉਹ ਕਿਰ ਜਾਂਦੀ ਆ। ਇਹਨੂੰ ਪਿਆਰ ਨਾਲ ਰੱਖਣ ਦੀ ਜ਼ਰੂਰਤ ਹੁੰਦੀ ਆ। ਜੇ ਆਰਾਮ ਨਾਲ ਰੱਖਾਂਗੇ ਤਾਂ ਇਹ ਕਿਤੇ ਨਾ ਕਿਤੇ ਤੁਹਾਡੇ ਕੋਲ ਰਹੂ। ਸੋ ਮੁੜ ਹਾਕੀ ਦੇ ਉੱਪਰ ਹੀ ਆਉਂਦੇ ਹਾਂ। ਬੂਟਾ ਸਿੰਘ ਜੌਲ ਸਾਡੇ ਨਾਲ ਆ, ਜਿਹੜੇ ਕਿ ਔਰਗਨਾਈਜ਼ਰ ਹੈਗੇ ਆ, ਸਾਰੀ ਦੇਖਰੇਖ ਇਸ ਪੇਂਡੂ ਹਾਕੀ ਲੀਗ ਦੀ ਜਿਹੜੀ ਉਹ ਕਰ ਰਹੇ ਆ। ਜੌਲ ਸਾਹਿਬ, ਮਨ 'ਚ ਕੀ ਚੱਲਦਾ ਆ ਕਿ ਬਾਹਰ ਬੈਠੇ ਫਿਰ ਵੀ ਮਿੱਟੀ ਨਾਲ ਜੁੜੇ ਹੋ, ਹਾਕੀ ਨਾਲ ਜੁੜੇ ਹੋ, ਕਿਹੜੀ ਸੋਚ ਹੈਗੀ ਆ ਦਿਮਾਗ ਦੇ ਵਿੱਚ? ਮਨ 'ਚ ਬਹੁਤ ਖੁਸ਼ੀ ਹੋ ਰਹੀ, ਸਾਰਾ ਕੁਛ ਦੇਖ ਕੇ ਵੀ ਜੋ ਸੋਚਿਆ ਸੀਗਾ ਉਹ ਸਿਰੇ ਲੱਗਦਾ ਲੱਗ ਰਿਹਾ, ਅਤੇ ਸਾਰੇ ਵੀਰਾਂ ਦਾ ਸਾਥ ਬੜਾ ਵਧੀਆ ਮਿਲ ਰਿਹਾ, ਬਹੁਤ ਹੋਰ ਵੀ ਬੰਦੇ ਨਾਲ ਜੁੜ ਰਹੇ ਆ, ਅਤੇ ਉਸ ਚੀਜ਼ ਦੀ ਬੜੀ ਖੁਸ਼ੀ ਹੋ ਰਹੀ ਹੈ। ਇਹ ਸਾਡਾ ਸੁਪਨਾ ਸੀਗਾ ਕਿ ਅਸੀਂ ਬਹੁਤ ਥੋੜ੍ਹੇ ਜਿਹੇ ਤੋਂ ਸ਼ੁਰੂ ਕੀਤਾ ਸੀਗਾ, ਅਤੇ ਪ੍ਰਗਟ ਦੀ ਤਾਂ ਮੇਰੇ ਬੈਠਿਆਂ ਦੀ ਸਾਡੀ ਗੱਲ ਹੋਈ ਸੀਗੀ ਉੱਥੇ ਹੀ, ਅਤੇ ਉਦੋਂ ਵਿੱਚ 10-15 ਬੱਚਿਆਂ ਦਾ ਸੋਚ ਕੇ, ਪਰ ਇਹ ਨਹੀਂ ਸੀ ਪਤਾ ਵੀ ਅੱਜ ਇੱਥੇ ਪਹੁੰਚ ਜਾਂਗੇ, ਅਤੇ ਬੜੀ ਖੁਸ਼ੀ ਹੋ ਰਹੀ ਹੈ। ਧੰਨਵਾਦ। ਸੋ ਜਲੰਧਰ ਦੇ ਤੈਂਗ ਪਿੰਡ ਦੇ ਵਿੱਚ ਪੇਂਡੂ ਹਾਕੀ ਲੀਗ ਚੱਲ ਰਹੀ ਹੈ। ਪ੍ਰਗਟ ਸਿੰਘ ਹੋਣਾ ਨੇ ਜਿਸ ਤਰ੍ਹਾਂ ਕਿਹਾ ਹੈ ਕਿ ਜੋ ਸੁਪਨਾ ਉਹਨਾਂ ਦੇਖਿਆ ਸੀ ਕਿਤੇ ਨਾ ਕਿਤੇ ਜਿਹੜਾ ਆ ਸੱਚ ਹੁੰਦਾ ਦਿਖਾਈ ਦੇ ਰਿਹਾ ਹੈ। ਸੋ NRI ਭਰਾਵਾਂ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ, ਹਾਲਾਂਕਿ ਸਰਕਾਰ ਦੇ ਵੱਲੋਂ ਇਹ ਪਹਿਲਕਦਮੀ ਕਰਨੀ ਚਾਹੀਦੀ ਸੀਗੀ, ਪਰ NRI ਭਰਾ ਜਿਹੜੇ ਨੇ ਉਹ ਗਾਂਹ ਵੱਧ ਕੇ ਹਾਕੀ ਨੂੰ ਉਤਸ਼ਾਹਿਤ ਕਰ ਰਹੇ ਨੇ। ਕੈਮਰਾਮੈਨ ਪਵਨ ਕਨੌਜੀਆ ਦੇ ਨਾਲ ਮਨਦੀਪ ਸਿੰਘ, ਦੈਨਿਕ ਸਵੇਰਾ TV, ਜਲੰਧਰ।